ਤੇ ਅੱਜ ਦੀ ਇੱਕ ਗੱਲ ਹੋਰ ਪੱਤਝੜ ਪੱਤਿਆਂ ਦੇ ਝੜਨ ਦੀ ਰੁੱਤ ਆ ਗਈ ਹੈ ਸੂਰਜ ਵੱਲ ਹਿੱਕ ਤਾਣ ਕੇ ਖਿੜੇ ਪੱਤੇ ਹੁਣ ਹੌਲੀ ਹੌਲੀ ਰੰਗ ਬਦਲ ਕੇ ਮੁਰਦਾ ਹੋ ਜਾਣਗੇ ਪਰ ਮਰਦੇ ਮਰਦੇ ਵੀ ਇਹ ਕਈ ਸਬਕ ਸਿਖਾ ਜਾਂਦੇ ਨੇ ਇਹ ਸਿਖਾਉਂਦੇ ਨੇ ਕਿ ਭਾਵੇਂ ਇਹਨਾਂ ਨੂੰ ਫੁੱਲਾਂ ਤੇ ਫਲਾਂ ਜਿੰਨਾ ਪਿਆਰ ਨਹੀਂ ਮਿਲਦਾ ਪਰ ਇਹਨਾਂ ਦੀ ਆਪਣੀ ਇੱਕ ਵੱਖਰੀ ਹੋਂਦ ਹੈ ਸਹਿਜੇ ਹੀ ਸਿਖਾ ਦਿੰਦੇ ਨੇ ਕਿ ਪੁਰਾਣੇ ਦੀ ਥਾਂ ਨਵੇਂ ਨੇ ਲੈ ਹੀ ਲੈਣੀ ਹੁੰਦੀ ਹੈ ਨਵਿਆਂ 'ਤੇ ਇਹ ਇਨਾਇਤ ਕਰਕੇ ਜਿਤਾਉਂਦੇ ਵੀ ਨਹੀਂ ਜ਼ਿੰਦਗੀ ਦਾ ਬੜਾ ਅਹਿਮ ਫਲਸਫਾ ਸਿਖਾਉਂਦੀ ਹੈ ਪੱਤਝੜ ਆਪਣੇ ਨਾਲ ਕਈ ਰੰਗ ਲੈ ਕੇ ਆਉਂਦੀ ਪੱਤਝੜ ਮਗਦੀ ਧੁੱਪ ਨੂੰ ਥਾਰੇ ਵਿੱਚ ਬਦਲਣ ਦੀ ਸਮਰੱਥਾ ਰੱਖਦੀ ਹੈ ਪੱਤਝੜ ਪੱਤਝੜ ਭਾਵੇਂ ਬਹਾਰ ਨਹੀਂ ਪਰ ਪੱਤਝੜ ਤੋਂ ਬਿਨਾਂ ਵੀ ਬਹਾਰ ਨਹੀਂ ਅਤੇ ਅੱਜ ਦੀ ਇੱਕ ਗੱਲ ਹੋਰ ਪੱਤਝੜ